पास चात्रिक जो जल की सफल दर्शन तत् अनाथा को नाथ सर्वप्रत पालक भगत वचन हर नाओ जाको कोई ना रखे प्राणी तिस तू दे असराओ नितरिया तर निगत्या गत निथाविया तू ठाओ दै दिस जाओ तहां तू संगे तेरी कीरत कर्म कमाओ ए सारे मूर्त दे कारज ने जिन्नू असी बुत परस्ती आखदे ने धरिया तेरे ने गतिया गत ने थाविया तू थाओ बह दस जाओ तहां तू संगे तेरी कीर्त कर्म कमाओ सतगुरु की मूर्त सदा ही साडे नाल घर दे विच गुरु साहब का आसन एक रंगजेब की मैनू कहानी याद आ गई कि रंगजेब ने बुत प्रस्ती करने वाले हिंदू धर्म के लोगों के मूर्तियां भंगी मंदिर तोड़े जंजू तारे मुसलमान बनाए उन्होंने मुसलमान की शरा विच लिया इनका फल की मिले कई लोग जुल्म करते किसी दी भावना से जदों असी कबर नू साफ करना सी मैं क्या ये ऐसा ना बने कि असी भी जुल्म वांगू करिए इनका ख्याल रखना कई लोग इस तरह सिखी दे उते तुर जांदे आ फिर जा जाके थां थां ते दबके मार लग पैंदे इत्थे चक्को गुरु ग्रंथ साहिब प्राण है इत्थे वो है जे भावना नू ठेस पहुंचाउंदे आ वह लोग बेअदबियां कर जांदे आ हर गल बड़े सत्कार च अपनी इत्थों सिंह सी वह साडे घरे गुरु ग्रंथ साहिब का सरूप सी ते पाकिस्तानों छापे आला सी पत्थर दे छापे आला उस रूप नूं लियाए सी नाल ही पाकिस्तान तो ते साडे माता जी का बड़ा मुड़ तो लैके जदों तो व्याह आए सी घर च उह गुरु साहब नूं प्रकाश करना विराजमान करना भावें उस रूप बिरद सी उहनां दा प्रेम बन गया सी ते बहुत उन्हों का प्रेम स्वरूप नाल बन गया ते कोई गुरमुख गए वो कहिंदे भी ये स्वरूप बिरदे असी लै जाना माता जी तुहानू भेजिया बाबा जी ने ते नवा तुहानू स्वरूप दे के जाना माता जी कहिंदे नहीं ये रहन दिओ साडे कोल वो कहिंदे नहीं ये बिरद स्वरूप है बेअदबी हो रही है वो लै गए जदों मैं आया ते माता जी ने बड़े दुखी हिरदे नाल मैनू कहा तू स्वरूप क्यों चुका सी साडा मैं क्या मैं तो क्या नहीं उन्होंने अपने कोलों ही अपने हिसाब नाल कीता भी साडे माता जी फिर उदों तो ढिले हो गए फिर ठीक ही नहीं होए उदों तो ढिले हो गए इवें हर सेवा करन लग्या किसी की भावना नूं ठेस ना बजे ये जे बजेगी तो फिर साडा रंग जेब वांगू जुल्म बन जाएगा फिर सेवा नहीं बनेगी जुल्म बन जाएगा जिन्हां दियां जिथे जिवें भावना है ना गल कर रहे सी कोई मेरे को गर्म खालसे बैठे सी वो झूठा सौदा फलाना सौदा कह रहे सी नरकधारी मैं कह रहा सी निरंकारी सच्चे सौदे वाले केंदे केंदे तुसी क्यों नहीं केंदे झूठे सौदे वाले क्यों नहीं केंदे नरकधारी
मैं कह जी उन्हां दे श्रद्धालू ने भगत ने सच्चे सौदे वाले दे बड़े भगत ने प्रेमी ने असी उन्हां नूं झूठा सौदा कहांगे ਉਹ ਸਾਡੇ ਗੁਰੂ ਨੂੰ ਮਾੜਾ ਕਹਿਣਗੇ ਜਿਹਨੂੰ ਪਿਓ ਦੀ ਗਾਲ ਕੱਢਾਂਗੇ ਉਹ ਵੀ ਪਿਓ ਦੀ ਗਾਲ ਕੱਢੇਗਾ ਪਰ ਸਾਡੇ ਗੁਰੂ ਨੂੰ ਕੱਢੀ ਗਈ ਤੇ ਸਾਡੇ ਪੱਲੇ ਨਹੀਂ ਰਹਿਣਾ ਕੋਈ ਅਸੀਂ ਕਢਾਉਣੇ ਆ ਜਦੋਂ ਅਸੀਂ ਕਿਸੇ ਦੇ ਗੁਰੂਆਂ ਪੀਰਾਂ ਮਹਾਂਪੁਰਖਾਂ ਨੂੰ ਕੋਈ ਵੀ ਹੈ ਮੈਂ ਨਹੀਂ ਕਦੀ ਬੋਲਿਆ ਵੀ ਕਿਸੇ ਨੂੰ ਮਾੜਾ ਆਖੀਏ ਕਿਸੇ ਨੂੰ ਮਾੜਾ ਨਾ ਕਹਿ ਕੇ ਪੁਕਾਰੀਏ ਕੀ ਸਾਨੂੰ ਉਸ ਬਾਰੇ ਕੋਈ ਸਮਝ ਨਹੀਂ ਵੀ ਕੀ ਜਾਂਦੇ ਸੀ ਜਦੋਂ ਅਸੀਂ ਮਾੜਾ ਕਹਿ ਕਹਿ ਕੇ ਬੋਲਦੇ ਹਾਂ ਨਾ ਉਸ ਮੌਕੇ ਉਹ ਸਾਡੇ ਗੁਰੂ ਨੂੰ ਮਾੜਾ ਬੋਲਣ ਫਿਰ ਕੌਣ ਦੋਸ਼ੀ ਕਿਸੇ ਨੂੰ ਨਾ ਬੋਲੋ ਕਿਸੇ ਨੂੰ ਵੀ ਮਾੜਾ ਨਾ ਬੋਲੋ ਇੱਕੋ ਕਬਰ ਵਾਸਤੇ ਵੀ ਅਸੀਂ ਸਾਰਾ ਸੋਚ ਕੇ ਸਭ ਵਿਚਾਰ ਕੇ ਸਾਰੀ ਸੰਗਤ ਦਾ ਹੰਗਾਰਾ ਲੈ ਕੇ ਤੇ ਇੱਕ ਆਵਾਜ਼ ਸਮਝ ਕੇ ਵੀ ਗੁਰੂ ਸਾਹਿਬ ਦਾ ਹੀ ਹੁਕਮ ਹੈ ਇਸ ਇੱਥੇ ਕਿਉਂਕਿ ਵਾਰ ਵਾਰ ਨੁਕਤਾਚੀਨੀ ਹੋ ਰਹੀ ਹੈ ਕਿ ਗੁਰਦੁਆਰੇ ਦੇ ਵਿੱਚ ਇਹ ਕਬਰ ਹੈ ਗੁਰੂ ਸਾਹਿਬ ਦਾ ਜੋੜਾ ਆਉਂਦਾ ਇੱਥੇ ਇਹਨਾਂ ਨੇ ਮੱਲਾਂ ਨੇ ਕਬਰ ਬਣਾਈ ਹੋਈ ਹੈ ਵੀ ਇਹ ਆਪਾਂ ਗੁਰੂ ਸਾਹਿਬ ਨੇ ਕਿਰਪਾ ਕਰਨੀ ਆਪਾਂ ਨੂੰ ਹੌਲੀ ਹੌਲੀ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ ਗੁਰਬਾਣੀ ਨਾਲ ਜੁੜਨਾ ਹੈ ਗੁਰੂ ਦੀ ਮੂਰਤ ਤੇ ਗੁਰੂ ਦੇ ਸ਼ਬਦ ਦੇ ਵਿੱਚ ਅਭੇਦ ਹੋਣਾ ਹੈ ਇਹ ਇੱਕ ਜ਼ਰੀਆ ਹੈ ਮੈਂ ਤਾਂ ਤੁਸੀਂ ਤਾਂ ਇੰਗਲਿਸ਼ ਸਕੂਲਾਂ 'ਚ ਪੜ੍ਹੇ ਜੇ ਮੈਂ ਪੰਜਾਬੀ ਸਕੂਲ 'ਚ ਹੀ ਪੜ੍ਹਿਆ ਜਦੋਂ ਸਾਡੀ ਪੜ੍ਹਾਈ ਸੀ ਉਦੋਂ ਸਾਨੂੰ ਊਠ ਤੋਂ ਪੜ੍ਹਾਈ ਸ਼ੁਰੂ ਹੋਈ ਸੀ ਊੜਾ ਊਠ ਤੋਂ ਐਰਾ ਨਾਰ ਈਡੀਅਟ ਸੱਸਾ ਸਲੇਟ ਇਹਦੇ ਤੋਂ ਸ਼ੁਰੂ ਹੋਈ ਸੀ ਤੇ ਨਾਲ ਊਠ ਬਣਾ ਕੇ ਸਾਡੇ ਲਈ ਸੌਖੀ ਸੀ ਊਠ ਦੀ ਮੂਰਤ ਤੋਂ ਜਦੋਂ ਅਸੀਂ ਊਠ ਥੱਲੇ ਸਾਨੂੰ ਪੜ੍ਹਨ ਦਾ ਆਉਂਦਾ ਨਹੀਂ ਸੀ ਵੀ ਇਹ ਊੜਾ ਕਿਸ ਤਰ੍ਹਾਂ ਦਾ ਠੱਠਾ ਕਿਸ ਤਰ੍ਹਾਂ ਦਾ ਉਂਕੜਾ ਕਿਸ ਤਰ੍ਹਾਂ ਦੀਆਂ ਪਰ ਉਸ ਊਠ ਨੇ ਸਾਨੂੰ ਉਹ ਸ਼ਬਦ ਸਿਖਾਤਾ ਉਸ ਊਠ ਦੀ ਊਠ ਨੂੰ ਅਸੀਂ ਜਾਣਦੇ ਹੀ ਸੀ ਜਿਹੜੀ ਚੀਜ਼ਾਂ ਅਸੀਂ ਜਾਣਦੇ ਸੀ ਉਹਦੇ ਤੋਂ ਸਾਡੀ ਪੜ੍ਹਾਈ ਸ਼ੁਰੂ ਹੋਈ ਭਾਵੇਂ ਇਹ ਪੜ੍ਹਾਈ ਸ਼ਬਦ ਨਹੀਂ ਮੂਰਤ ਪਰ ਮੂਰਤ ਤੋਂ ਤੁਹਾਡੀ ਪੜ੍ਹਾਈ ਹੋ ਕੇ ਤੁਸੀਂ ਸ਼ਬਦ ਦੇ ਵਿੱਚ ਭੇਦ ਆਉਣਾ ਹੈ ਇਹ ਸ਼ੁਰੂਆਤ ਪੜ੍ਹਾਈ ਸ਼ੁਰੂ ਹੁੰਦੀ ਹੈ ਮੂਰਤ ਤੋਂ ਸ਼ੁਰੂ ਹੁੰਦੀ ਮੂਰਤ ਤੋਂ ਸ਼ਬਦ ਮੂਰਤ ਤੋਂ ਸ਼ਬਦ ਜਾਣਿਆ ਜਾਂਦਾ ਮੂਰਤ ਤੋਂ ਸ਼ਬਦ ਜਾਣਿਆ ਜਾਂਦਾ ਤੇ ਇਸ ਕਰਕੇ ਸਾਨੂੰ ਪਹਿਲਾਂ ਮੂਰਤ ਦਾ ਆਸਰਾ ਲੈ ਕੇ ਗੁਰ ਕੀ ਮੂਰਤ ਮਨ ਮੇ ਧਿਆਨ ਗੁਰ ਕਾ ਸ਼ਬਦ ਮੰਤਰ ਮਨ ਮਾਣ ਇਹ ਵੱਖਰੇ ਵੱਖਰੇ ਵਿਸ਼ੇ ਨੇ ਇਕਣੀ ਵਿਸ਼ਾ ਕਿ ਸ਼ਬਦੀ ਮੂਰਤ ਸ਼ਬਦੀ ਚਰਨ ਸ਼ਬਦੀ ਆਏ ਸ਼ਬਦੀ ਆਏ ਇਹ ਸਾਰੇ ਵੱਖਰੇ ਵੱਖਰੇ ਵਿਸ਼ੇ ਨੇ ਗੁਰੂ ਪਾਰ ਬ੍ਰਹਮ ਸਦਾ ਨਮਸਕਾਰ ਗੁਰ ਕੀ ਮੂਰਤ ਮਨ ਮੇ ਧਿਆਨ ਮੂਰਤ ਦਾ ਧਿਆਨ ਕਰਨਾ ਹੈ ਸ਼ਬਦ ਨੂੰ ਮੰਤਰ ਕਰਕੇ ਮੰਨਣਾ ਹੈ ਚਰਨ ਹਿਰਦੇ ਵਿੱਚ ਧਾਰਨੇ ਆ ਤੇ ਗੁਰੂ ਆਪਣੇ ਨੂੰ ਰੱਬ ਸਮਝ ਕੇ ਪਰਮੇਸ਼ਰ ਸਮਝ ਕੇ ਫਿਰ ਨਮਸਕਾਰ ਕਰਨੀ ਇਹ ਸਾਧਨਾ ਸਭ ਤੋਂ ਉੱਚੀਆਂ ਨੇ ਦੂਜੀਆਂ ਸਾਧਨਾ ਵੱਲ ਅਸੀਂ ਤੁਰਦੇ ਹਾਂ ਪਰ ਸਾਨੂੰ ਉਹਦੇ ਵਿੱਚ ਇੰਨੀ ਪ੍ਰਾਪਤੀ ਨਹੀਂ ਆਉਂਦੀ ਇਹ ਸਹਿਜ ਸੁਭਾਏ ਦੀ ਸਾਧਨਾ ਹੈ ਤੇ ਗੁਰੂ ਨਾਨਕ ਸਾਹਿਬ ਬਾਬਾ ਜੀ ਕਹਿੰਦੇ ਸੀ ਜਦੋਂ ਤੂੰ ਭੋਗ ਲਵਾਏਗਾ ਪ੍ਰਕਾਸ਼ ਕਰੇਗਾ ਬਰਾਜਮਾਨ ਕਰੇਗਾ ਫੋਟੋ ਨੂੰ ਫੋਟੋ ਨਹੀਂ ਸਮਝੇਗਾ ਉਹ ਸਮੇਂ ਗੁਰੂ ਨਾਨਕ ਸਾਹਿਬ ਹੀ ਕਿਸੇ ਦਿਨ ਬਣ ਜਾਣਗੇ ਤੈਨੂੰ ਬੈਠੇ ਅੱਗੇ ਲੱਗੇਗਾ ਕਿ ਜਿਵੇਂ ਧਿਆਨ ਧਰਿਆ ਨਾ ਤੂੰ ਤੈਨੂੰ ਐਵੇਂ ਲੱਗੇਗਾ ਜਿਵੇਂ ਗੁਰੂ ਨਾਨਕ ਸਾਹਿਬ ਦੇ ਚਰਨ ਹਿਲਦੇ ਪਏ ਆ ਇਹ ਭੁਲੇਖੇ ਪੈਣਗੇ ਚੋਰੇ ਪੈਣਗੇ ਇਹ ਲੱਗੇਗਾ ਜਿਵੇਂ ਗੁਰੂ ਨਾਨਕ ਸਾਹਿਬ ਨੇ ਨੇਤਰ ਵੀ ਹਿਲਾਇਆ ਹੈ ਸਿਮਰਨ ਕਰਦਿਆਂ ਗੁਰੂ ਨਾਨਕ ਸਾਹਿਬ ਦੀ ਫੋਟੋ ਦੇ ਅੱਗੇ
ਤੈਨੂੰ ਐਵੇਂ ਲੱਗੇਗਾ ਜਿਵੇਂ ਮਣਕਾ ਵੀ ਗੁਰੂ ਸਾਹਿਬ ਨੇ ਛੱਡਿਆ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਗੁਰੂ ਆਪੇ ਹੀ ਕ੍ਰਿਸ਼ਮੇ ਕਰਦਾ ਕੌਤਕ। ਕਰਦਿਆਂ ਕਰਦਿਆਂ ਤੈਨੂੰ ਲੱਗੇਗਾ ਗੁਰੂ ਨਾਨਕ ਸਾਹਿਬ ਦੇਖ ਰਿਹਾ ਮੇਰੇ ਵੱਲ। ਗੁਰੂ ਨਾਨਕ ਸਾਹਿਬ ਮੁਸਕਰਾਏ ਆ, ਚਿਹਰੇ ਚ ਮੁਸਕਰਾਹਟ ਆਈ ਹੈ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਤੇਰਾ ਮਨ ਜੁੜੇਗਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ ਤੇ ਤੈਨੂੰ ਲੈ ਜਾਏਗਾ। ਇਹ ਬਾਣੀ ਤੈਨੂੰ ਉੱਥੇ ਲੈ ਜਾਏਗੀ, ਪ੍ਰਤੱਖ ਗੁਰੂ ਨਿਸਤਾਰੇ ਤੋਂ ਭਾਵ ਗੁਰੂ ਪ੍ਰਗਟ ਹੀ ਤਾਰੇਗਾ। ਗੁਰੂ ਸਾਹਿਬ ਪ੍ਰਗਟ ਹੀ ਤਾਰਨਗੇ। ਗੁਰ ਕਾ ਸ਼ਬਦ ਮੰਤਰ ਮਨ ਮਾਨ ਧਿਆਨ ਗੁਰੂ ਨਾਨਕ ਦਾਸ ਸੰਤਾ ਸਿੰਘ ਜੀ ਸੱਚਖੰਡ ਵਿੱਚ ਗਏ ਤੇ ਫਿਰ ਕੀ। ਬਾਬਾ ਜੀ ਨੇ ਕਿਹਾ ਸੀ ਇਹੀ ਨਕਸ਼ਾ ਭਾਈ ਭੁੱਲਿਓ ਨਾ, ਇਹੀ ਨਕਸ਼ਾ ਹੈ ਆਖੋ ਸ੍ਰੀ ਵਾਹਿਗੁਰੂ, ਸੱਚਖੰਡ ਦਾ ਇਹੀ ਨਕਸ਼ਾ, ਇਹੀ ਨਕਸ਼ਾ। ਐਡੇ ਬ੍ਰਹਮ ਗਿਆਨੀ ਮਹਾਂਪੁਰਖ ਬੁੱਤ ਪ੍ਰਸਤੀਆਂ ਕਰਾ ਸਕਦੇ ਆ? ਜਿਹੜੇ ਪ੍ਰਗਟ ਗੁਰੂ ਨਾਨਕ ਨੂੰ ਪ੍ਰਸ਼ਾਦਾ ਛਕਾਉਣ, ਭੋਗ ਲਾਉਣ, ਇਸ਼ਨਾਨ ਕਰਾਉਣ, ਉਹ ਬੁੱਤ ਪ੍ਰਸਤੀਆਂ ਸਾਨੂੰ ਦੇ ਸਕਦੇ ਆ? ਇਹ ਕੋਈ ਮਾਰਗ ਹੈ ਤੇ ਉਹਨਾਂ ਨੇ ਦੱਸਿਆ ਹੈ? ਇਹ ਕੋਈ ਗੁਰੂ ਨਾਨਕ ਪਿੱਛੋਂ ਵਾਲਿਆਂ ਨੇ ਸੱਦ ਕੇ ਡਿਊਟੀ ਲਾਈ ਕਿ ਰਿਸ਼ੀ ਜੀ ਆ ਪਰਪਕਾਰ ਕਰੋ ਸਾਰਿਆਂ ਦੇ, ਸੱਦ ਕੇ ਆਖਿਆ ਇਹ ਪਰਪਕਾਰ ਕਰੋ ਤੇ ਸਾਨੂੰ ਇਹ ਮਹਾਂਪੁਰਖਾਂ ਨੇ ਮਾਰਗ ਬਖਸ਼ਿਆ, ਮਾਰਗ ਗੁਰੂ ਨਾਲ ਜੁੜਨ ਦਾ, ਰਸ ਪੀਣ ਦਾ, ਦਰਸ਼ਨ ਕਰਨ ਦਾ, ਆਨੰਦ ਲੈਣ ਦਾ। ਬਾਬਾ ਜੀ ਕਹਿੰਦੇ ਸੀ ਮਨ ਨਹੀਂ ਟਿਕਦਾ ਜੀ, ਬਾਬਾ ਜੀ ਕਹਿੰਦੇ ਸੀ ਧਿਆਨ ਧਰਿਆ ਕਰੋ ਗੁਰੂ ਨਾਨਕ ਸਾਹਿਬ ਦਾ। ਜਿੰਨੇ ਵੀ ਕਹਿਣਾ ਬਾਬਾ ਜੀ ਮਨ ਨਹੀਂ ਟਿਕਦਾ ਬਾਣੀ ਚ, ਬਾਬਾ ਜੀ ਕਹਿਣਾ ਗੁਰੂ ਨਾਨਕ ਸਾਹਿਬ ਦਾ ਧਿਆਨ ਧਰਿਆ ਕਰੋ, ਗੁਰੂ ਨਾਨਕ ਸਾਹਿਬ ਦਾ ਧਿਆਨ ਧਰਿਆ ਕਰੋ। ਗੁਰ ਕਾ ਸ਼ਬਦ ਮੰਤਰ ਮਨ ਮਾਨ, ਗੁਰ ਕਾ ਸ਼ਬਦ ਮੰਤਰ ਮਨ ਮਾਨ, ਗੁਰ ਨਾਨਕ ਸ਼ਬਦ ਮੰਤਰ ਮਨ ਮਾਨ।